हाँ जी, सत श्रीकाल जी। वाहिगुरु जी का खालसा, वाहिगुरु जी की फतेह। एक तो बेनती ये करनी सी भी आपां जिवें साडी रवायत आ अखंड पाठ साहब रखा रहे हैं ते अखंड पाठ साहब का भोग इत्थे आपां पावांगे, क्योंकि गल्लां ये आ भी हुण गल्लां बहुत कह लईआं आपां, समझातीआं, सारिआं ने समझ लईआं, ते जिहड़ी सिचुएशन बनी हुई है तुसीं इह देखो भी अज दी सिचुएशन भी इह आ भी मैनूं हुणे दस रहे सी भी बीजेपी बिहार च भी जित रही आ, है ना। जे बिहार च जित रही आ तां सानूं इह समझ लैणा चाहीदा भी चाहे असीं लख बुरा कह दईए भी मोदी लख बुरा जी या अमित शाह या RSS जो कि है भी पंजाब लई बुरे भी आ पर उह किसे लई चंगे भी आ आपदे आपदिआं लई। सो इस गल तो सानू समझ ये आ जाती है भी जेड़े सेंटर की पॉलिसी है कोई भी दिल्ली की या सेंटर दे हित आ ते पंजाब दे हित आ वो कदे भी एक नहीं हो सकते। पंजाब दे हित कुछ होर होणगे, साडियां पॉलिसियां किसी होर ढंग नाल घड़ियां जाणगियां, उन्हां दियां पॉलिसियां किसी होर ढंग नाल, उहदा बेसिक जिहड़ा एक इहदे च गल जिहड़ी मूल रूप च साडे समझण लई इह आ भी इह सभ्याचारां दा फर्क आ। साडा सभ्याचार साडी धरती नाल जुड़िया, सेंटर दा जिहड़ा सभ्याचार आ उह इक सेंट्रल इंडिया जिहनूं आपां कह दिंदे आ जिहदे च MP, राजस्थान, दिल्ली, UP इह सारा मेन जिहड़ा उहनां दा, इक बिहार भी आ जांदा विच ही, ते ये सेंट्रल इंडिया नाल जुड़ी हुई जिहड़ी सियासत आ उह दिल्ली दी सियासत आ जिहदे च उह हरियाणे नूं भी नाल रला लिया इन्हां ने। सो पंजाब अज इन्हां दा रौला कित्थे पै रहा, सेंटर दा दिल्ली दा रौला कित्थे पै रहा? रौला पै रहा कश्मीर नाल, क्योंकि उहनां दा सभ्याचार भी फर्क आ, कश्मीरियां ते बहुत जुल्म कर रहे आ इह। सो रौला पै रहा पंजाब नाल, साडे सभ्याचारां नाल भी वखरे आ। और आपां कह दिंदे यार सियासत दी गल करी जांदे आ, धर्म दी गल नहीं करनी चाहीदी, पर धर्म ते सियासत उवें ही जुड़े हुए आ जिवें मीरी ते पीरी दा सिधांत जुड़िया होया। ये गल आपां समझ लईए, जदों मीरी ते पीरी दे दो निशान साहब लाए जांदे आ ना ते विच ए जॉइंट कर दिता जांदा उहनूं, ये एक संकेतक गल आ भी ये वखरे नहीं आ। सो जिवें गुरु साहब ने कहा सी भी राज बिना ना धर्म चले है और धर्म बिना सब दले मले है। सो गल आए हैं भी जे असी अज गल करते हैं किसी फलसफे की, साडा धर्म की आ? साडा धर्म तो गुरु नानक साहब का फलसफा, तो साडा धर्म आ सरबत का भला। एको एक मेरे ख्याल च खिते च यह फलसफा घड़ा गया जिथे सरबत के भले की गल की गई आ। रोज अरदास असी नानक नाम चढ़दी कला तेरे भाणे सरबत दा भला रोज मंगते हैं। सो हुण जदों दिल्ली दे नाल साडे हित नहीं मिलते क्योंकि सभ्याचारां दा फर्क आ, ते जिहड़ी सियासत दिल्ली तो चलूगी उहनां दा सभ्याचारक तौर ते ते साडे नालों वखरेवां होना ही इह लाजमी आ। तुसीं इह देख लो भी जिथे जिथे दिल्ली दी सियासत मंजूर आ उत्थे किसानी दा घोल है नहीं, जिथे जिथे दिल्ली दी सियासत मंजूर नहीं आ उत्थे किसानी दा घोल आ, ते उत्थे उह कल्ला पंजाब ही आ हजे तां। कश्मीर तां आपदी अड लड़ाई लड़ी जांदा, असीं किसानी दी लड़ाई लड़ी जांदे आ हुण, क्योंकि जदों पॉलिसी बनदी आ इह गल वी समझण वाली आ भी पॉलिसी जदों बनाई जांदी आ कोई उह किसे लई चंगी हुंदी आ किसे लई माड़ी वी हुंदी आ पॉलिसी, ते जदों दिल्ली ने पॉलिसी बनाउणी आ उन्हां ने मजोरिटी दे हिसाब नाल पॉलिसी बनाउणी आ, ते मजोरिटी च अगले कोले 303 MP आ ते साढ़े 13 भी इकट्ठे नहीं हुंदे, दो एक पास्यों, तीन एक पास्यों, चार एक पास्यों, साढ़े तो 13 का भी कोई फर्क नहीं, जे इकट्ठे भी हो जाण कोई फर्क नहीं। सो इहदा मतलब पंजाब दी तां कोई से ही नहीं रही ना, साडी तां गल ही नहीं सुनी जाणी, गल ही मजोरिटी की चलनी आ, ते अगले कोले मजोरिटी भी सुपर मजोरिटी आ 303 बैठी आ एक पासे जिहड़ी मर्जी पॉलिसी घड़ देण। सो गल इत्थों तक आ गई, तुसीं गल कर रहे सी डेमोक्रेसी दी
by the people, for the people, of the people. ਜਾਂ ਜਮਹੂਰੀਅਤ ਕਹਿ ਲਈਏ ਆਪਾਂ, ਪਿੰਡ ਵਾਲੇ ਬਜ਼ੁਰਗ ਬੈਠੇ ਆ, ਲੋਕਤੰਤਰ ਦੀ ਗੱਲ ਕਰਦੇ ਆ ਵੀ ਇਹ ਲੋਕਾਂ ਦਾ ਰਾਜ ਆ। ਪਰ ਤੁਸੀਂ ਦੇਖੋ ਅੱਜ ਪੰਜਾਬ ਦੇ ਲੋਕ ਸੜਕਾਂ ਤੇ ਆ ਤੇ ਸਾਡੇ ਵਿਰੋਧ ਦੀ ਵੀ ਕੋਈ ਅਹਿਮੀਅਤ ਨਹੀਂ ਰਹੀ। ਸਿਸਟਮ ਦੇਖੋ ਤੁਸੀਂ, ਇਹਦਾ ਮਤਲਬ ਅਸੀਂ ਵਿਰੋਧ ਕਰ ਰਹੇ ਆ ਤੇ ਕਹਿ ਰਹੇ ਆ ਇਹ ਲੋਕਤੰਤਰ ਆ ਤੇ ਲੋਕਾਂ ਦੇ ਵਿਰੋਧ ਦੀ ਕੋਈ ਮਹੱਤਤਾ ਨਹੀਂ ਆ। ਔਰ ਮਹੱਤਤਾ ਇੱਥੋਂ ਤੱਕ ਨਹੀਂ ਆ ਵੀ ਸਾਡੇ ਨਾਲ ਗੱਲ ਵੀ ਨਹੀਂ ਕਰਦੇ। ਚਲੋ ਗੱਲ ਤਾਂ ਕੀਤੀ ਜਾਣੀ ਜਾ ਸਕਦੀ ਹੈ ਨਾ ਵੀ ਗੱਲ ਕਰੋ। ਦੋ ਵਾਰੀ ਕਿਸਾਨ ਜਥੇਬੰਦੀਆਂ ਨੂੰ ਬੁਲਾ ਲਿਆ, ਉਹਨਾਂ ਨੂੰ ਜਲੀਲ ਕਰਕੇ ਤੋਰਿਆ। ਤੁਸੀਂ ਹੰਕਾਰੇ ਦੇਖੋ ਕਿੱਥੋਂ ਤੱਕ ਫਿਰਦੇ ਆ। ਫਿਰ ਪਿਊਸ਼ ਗੋਇਲ ਕਹਿੰਦਾ ਵੀ ਜੇ ਤੁਸੀਂ ਸਾਡੇ ਕਾਨੂੰਨ ਨਹੀਂ ਮੰਨਦੇ, ਰੇਲਵੇ ਮੰਤਰੀ ਆ, ਤੇ ਅਸੀਂ ਕੋਈ ਰੇਲਾਂ ਨਹੀਂ ਚਲਾਉਣੀਆਂ। ਵੀ ਜਿੱਧਰੋਂ ਉਹਨਾਂ ਦਾ ਪ੍ਰੈਸ਼ਰ ਪੈ ਰਿਹਾ ਉਹ ਪਾ ਰਹੇ ਆ। ਹੁਣ ਜਿਹੜੀ ਗੱਲ ਸਾਡੇ ਸਮਝਣ ਵਾਲੀ ਆ, ਜੇ ਸਾਡੇ ਵਿਰੋਧ ਦੀ ਮਹੱਤਤਾ ਨਹੀਂ ਆ ਜਾਂ ਅਹਿਮੀਅਤ ਨਹੀਂ ਆ ਤੇ ਇਹ ਜਿਹੜਾ ਸਿਲਸਿਲਾ ਕਿਵੇਂ ਰਚਿਆ ਗਿਆ? ਤੁਹਾਡਾ ਵਿਰੋਧ ਵੀ ਉਦੋਂ ਹੀ ਉਹਦੀ ਅਹਿਮੀਅਤ ਹੁੰਦੀ ਆ ਜਦੋਂ ਤੁਹਾਡੀ ਆਪਦੀ ਪੋਜੀਸ਼ਨ ਬਹੁਤ ਤਕੜੀ ਹੋਵੇ। ਤਕੜੀ ਪੋਜੀਸ਼ਨ ਅੱਜ ਦੇ ਯੁੱਗ 'ਚ ਤਾਂ ਸਰਮਾਏਦਾਰੀ ਆ। ਔਰ ਇੱਕ ਜਦੋਂ ਪੰਜਾਬ ਦੀ ਸਰਮਾਏਦਾਰੀ ਦੀ ਗੱਲ ਕਰਦੇ ਹਾਂ ਤਾਂ ਸਾਡੀ ਸਰਮਾਏਦਾਰੀ ਕੀ ਆ? ਸਾਡਾ ਪਾਣੀ, ਸਾਡੀ ਧਰਤੀ ਅਤੇ ਸਾਡੇ ਲੋਕ, ਇਹੀ ਸਰਮਾਏਦਾਰੀ ਆ ਨਾ। ਵੀ ਸਾਡਾ ਪਾਣੀ, ਪਾਣੀ ਤੋਂ ਬਿਨਾਂ ਕੋਈ ਗੱਲ ਨਹੀਂ ਬਣਦੀ ਕਿਸੇ ਧਰਤੀ 'ਤੇ। ਲੋਕ ਨਹੀਂ ਜਿਉਂਦੇ ਰਹਿ ਸਕਦੇ, ਕੁਛ ਪੈਦਾ ਨਹੀਂ ਕੀਤਾ ਜਾ ਸਕਦਾ। ਸਾਡਾ ਪਾਣੀ ਤਾਂ ਇਹ ਕਾਨੂੰਨ ਬਣਾ ਬਣਾ ਸਾਡੇ ਤੋਂ ਲੈ ਗਏ, ਨਵੇਂ ਕਾਨੂੰਨ, ਰਾਇਪੇਰੀਅਨ ਲਾਅ, ਜਿਹੜਾ ਇੰਟਰਨੈਸ਼ਨਲ ਲਾਅ ਆ ਉਹ ਕੁਛ ਹੋਰ ਕਹਿੰਦਾ। ਕਿਉਂਕਿ ਸਿੰਗਲ ਸਟੇਟ ਰਿਵਰ ਆ ਪੰਜਾਬ ਦੇ, ਜਿਹੜੇ ਪੰਜਾਬ ਦੇ ਦਰਿਆ, ਉਹ ਰਾਇਪੇਰੀਅਨ ਲਾਅ ਇਹ ਕਹਿੰਦਾ ਵੀ ਜੇ ਤੁਹਾਡੇ ਦਰਿਆ ਕਿਸੇ ਨਾਲ ਦੇ ਸੂਬੇ ਦੇ ਨਾਲ ਨਹੀਂ ਟੱਚ ਕਰਦੇ ਤੇ ਇਕੱਲੇ ਤੁਹਾਡੇ ਸੂਬੇ 'ਚ ਆ ਤਾਂ ਉਹਦਾ ਹੱਕ ਸੂਬੇ ਵਾਲਿਆਂ ਦਾ ਹੁੰਦਾ ਉਸ ਪਾਣੀ 'ਤੇ। ਉੱਥੇ ਸੈਂਟਰ ਸਰਕਾਰ ਜਾਂ ਉਹ ਸੂਬੇ ਤੋਂ ਬਾਹਰ ਦੀ ਕੋਈ ਵੀ ਤਾਕਤ ਉਹਦੇ 'ਤੇ ਕੋਈ ਹੱਕ ਨਹੀਂ ਆਪਦਾ ਜਿਤਾ ਸਕਦੀ। ਇਹ ਇੰਟਰਨੈਸ਼ਨਲ ਲਾਅ ਆ। ਇਹਦੇ ਉਲਟ ਇਹਨਾਂ ਨੇ ਇੱਥੇ ਲਾਅ ਬਣਾ ਕੇ ਸਾਡੇ ਤੋਂ ਸਾਡਾ ਪਾਣੀ ਲੈ ਗਏ। ਤਾਂ ਸਰਮਾਏਦਾਰੀ ਦੀ ਪਹਿਲੀ ਗੱਲ, ਸਾਡੇ ਤੋਂ ਸਾਡਾ ਪਾਣੀ ਖੋਲਿਆ। ਅਸੀਂ ਆਪਦੀ ਗਰਾਊਂਡ ਵਾਟਰ, ਧਰਤੀ ਦੇ ਅੰਦਰਲਾ ਪਾਣੀ ਲਾਲਾ ਝੋਨੇ ਨੂੰ 10 ਫੁੱਟ ਤੋਂ 900 ਫੁੱਟ 'ਤੇ ਲੈ ਗਏ ਹਾਂ। ਸੋ ਸਾਨੂੰ ਸਮਝ ਨਹੀਂ ਆ ਰਹੀ, ਅਸੀਂ ਆਪਦਾ ਜਿਹੜਾ ਸਰਮਾਇਆ ਉਹਨੂੰ ਖਤਮ ਕਰ ਰਹੇ ਹਾਂ। ਇੱਕ ਤਾਂ ਇਹ ਖੋਹ ਕੇ ਲੈ ਗਏ, ਦੂਜਾ ਅਸੀਂ ਖਤਮ ਕਰ ਰਹੇ ਹਾਂ। ਹੁਣ ਗੱਲ ਅਗਲੀ ਕਿੱਥੇ ਆ ਗਈ? ਅਗਲੀ ਆ ਗਈ ਸਾਡੀ ਜ਼ਮੀਨ ਦੀ, ਧਰਤੀ ਦੀ। ਉਹਨੇ ਅਨਾਜ ਪੈਦਾ ਕਰਨਾ, ਸਭ ਕੁਛ ਤਬਾਹ ਵੀ ਹੋ ਜਾਊਗਾ ਪਰ ਫਿਰ ਵੀ ਧਰਤੀ ਤਾਂ ਅਨਾਜ ਪੈਦਾ ਕਰੂ ਨਾ। ਜੇ ਧਰਤੀ ਤੁਹਾਡੇ ਤੋਂ ਖੋਲੀ, ਮੰਨ ਲਓ ਸਾਡੇ ਕੋਲ ਕੁਛ ਨਹੀਂ ਕਰਨ ਨੂੰ, ਕੱਲ੍ਹ ਨੂੰ ਸੰਸਾਰ ਦੀ ਜੰਗ ਹੀ ਲੱਗ ਜਾਂਦੀ ਆ। ਆਹ ਕਰੋਨਾ ਆਇਆ ਸੀ, ਕਰੋਨਾ 'ਚ ਵੀ ਇਹ ਗੱਲ ਮੰਨੀ ਗਈ ਵੀ ਸਭ ਤੋਂ ਵੱਡੀ ਤਾਕਤ ਆ ਜਿਹੜੀ ਦੁਨੀਆ ਦੀ ਉਹ ਅਨਾਜ ਆ। ਐਕਤੀ ਜਿਹੜਾ ਨੋਬਲ ਪ੍ਰਾਈਜ਼ ਮਿਲਿਆ ਨਾ, ਉਹ ਵੀ ਉਸ ਇੱਕ ਸੰਸਥਾ ਨੂੰ ਮਿਲਿਆ ਜਿਹਨੇ ਲੋਕਾਂ ਦੇ ਢਿੱਡ ਭਰੇ ਆ। ਵੀ ਇਹ ਢਿੱਡ ਭਰਨਾ ਸਭ ਤੋਂ ਵੱਡਾ ਪੀਸ ਅਚੀਵ ਕਰਨਾ ਹੁੰਦਾ, ਸਭ ਤੋਂ ਵੱਡੀ ਸ਼ਾਂਤੀ ਲੋਕਾਂ 'ਚ ਅਚੀਵ ਕਰਨੀ ਢਿੱਡ ਦੇ ਦੁਆਰਾ ਹੀ ਕੀਤੀ ਜਾ ਸਕਦੀ ਹੈ। ਅਤੇ ਜਿਹੜੀ ਸੰਸਥਾ ਨੇ ਢਿੱਡ ਭਰੇ ਆ ਉਹਨਾਂ ਨੂੰ ਐਕਤੀ ਨੋਬਲ ਪ੍ਰਾਈਜ਼ ਮਿਲਿਆ। ਇਹਦਾ ਮਤਲਬ ਅਨਾਜ ਬਹੁਤ ਵੱਡੀ ਤਾਕਤ ਆ ਅੱਜ ਵੀ, ਅਤੇ ਅਨਾਜ ਧਰਤੀ ਨੇ ਪੈਦਾ ਕਰਨਾ। ਹੁਣ ਸਾਡੇ ਤੋਂ ਪਹਿਲਾਂ ਤਾਂ ਗ੍ਰੀਨ ਰੈਵੋਲਿਊਸ਼ਨ 'ਚ ਆ ਕੇ ਇਹਨਾਂ ਨੇ ਸਾਡੇ ਤੋਂ ਸਾਡੀ ਧਰਤੀ ਐਂ ਕਹਿ ਲਓ ਵੀ ਖੋਹ ਲਈ, ਕਿਉਂਕਿ ਅਸੀਂ ਕੋਈ ਬਾਹਲੀ ਵਧੀਆ ਸਿਹਤਮੰਦ ਧਰਤੀ 'ਤੇ ਫਸਲ ਨਹੀਂ ਉਗਾ ਰਹੇ ਅੱਜ। ਅੱਜ ਤੋਂ ਬਜ਼ੁਰਗ ਬੈਠੇ ਆ, ਤੁਸੀਂ ਦੱਸੋ ਵੀ ਅੱਜ ਤੋਂ 20-30 ਸਾਲ ਪਹਿਲਾਂ ਫਸਲਾਂ ਅਤੇ ਇੱਥੇ ਬਿਮਾਰੀਆਂ ਦਾ ਕੀ ਸਾਡੇ ਆਲਮ ਸੀ ਅਤੇ ਅੱਜ ਕਿੱਥੇ ਬੈਠੇ ਹਾਂ ਅਸੀਂ? ਕੈਂਸਰ ਕਦੇ ਸੁਣਿਆ ਸੀ ਪੰਜਾਬ 'ਚ? ਕਦੇ ਚਮੜੀ ਦੇ ਰੋਗ ਸੁਣੇ ਸੀ ਪੰਜਾਬ 'ਚ? ਆ ਮਾਲਵਾ ਦੇਖੋ ਤੁਸੀਂ, ਮੈਨੂੰ ਲੱਗਦਾ ਹੁਣ ਲੋਕਾਂ ਨੂੰ ਹੌਲੀ ਹੌਲੀ ਕਪਾਹ ਅਤੇ ਨਰਮਾ ਉਹਨਾਂ ਨੂੰ ਭੁੱਲ ਹੀ ਜਾਣਾ ਵੀ ਕੋਈ ਫਸਲ ਵੀ ਹੁੰਦੀ ਸੀ। ਜਿਹੜੀ ਝੋਨਾ ਨਾ, ਝੋਨਾ ਪੰਜਾਬ ਦੀ ਫਸਲ, ਕੁਦਰਤੀ ਫਸਲ ਨਹੀਂ ਆ ਸਾਡੀ। ਝੋਨਾ ਤਾਂ ਬੰਗਾਲ ਵਾਲੇ ਸਾਈਡ 'ਤੇ ਜਿੱਥੇ ਮੌਨਸੂਨ ਵੀ ਉਸ ਢੰਗ ਹਿਸਾਬ ਨਾਲ ਹੁੰਦਾ, ਪਾਣੀ ਖੜ੍ਹਾ ਰਹਿੰਦਾ, ਇਹ ਉਹਨਾਂ ਦੀ ਫਸਲ ਸੀ। ਸਾਡੀ ਤਾਂ ਝੋਨਾ ਫਸਲ ਹੀ ਨਹੀਂ ਸੀ। ਚਲੋ ਉਸ ਵੇਲੇ ਦੇਸ਼ ਨੂੰ
ਉੱਥੇ ਭੁੱਖਮਰੀ ਪੈ ਜਾਣੀ ਸੀ। ਪੰਜਾਬ ਨੇ ਅੰਨ ਵੀ ਪੈਦਾ ਕਰਕੇ ਦਿੱਤਾ, ਪਰ ਅੰਨ ਪੈਦਾ ਕਰਨ ਦੇ ਨਾਲ ਨਾਲ ਸਾਡੀ ਅਸੀਂ ਆਪਦੇ ਪਾਣੀ ਦਾ, ਧਰਤੀ ਹੇਠਲੇ ਪਾਣੀ ਦਾ ਰੇਹਾਂ ਸਪਰੇਆਂ ਪਾ ਪਾ ਧਰਤੀ ਦਾ, ਅਤੇ ਸਾਡੇ ਤੁਸੀਂ ਨਾਲ ਦੇਖ ਲਓ ਵੀ ਜਿਹੜੇ ਪਹਿਲਾਂ ਸਾਡੇ ਰੁੱਖ ਹੁੰਦੇ ਸੀ, ਟਾਹਲੀਆਂ, ਕਿੱਕਰਾਂ, ਨਿੰਮ, ਤੂਤ, ਕਿੱਧਰ ਗਏ ਉਹ? ਕੋਈ ਹੋਰ ਵੀ ਬਹੁਤ ਤਰ੍ਹਾਂ ਦੇ ਹੁੰਦੇ ਹੋਣੇ ਆ ਪਹਿਲਾਂ। ਆ ਮਲਿਆਂ ਮੁਲਿਆਂ ਤੋਂ ਬੇਰ ਬੂਰ ਖਾਂਦੇ ਹੁੰਦੇ ਸੀ, ਕੀ ਕੁਛ ਹੁੰਦਾ ਸੀ ਪੰਜਾਬ 'ਚ, ਪੀਲਾਂ ਸੁਣਦੇ ਹੁੰਦੇ ਸੀ, ਉਦੋਂ ਪਹਿਲਾਂ ਕੁਛ ਨਹੀਂ ਰਿਹਾ। ਇਹ ਸਾਡੇ ਸੱਭਿਆਚਾਰ ਦਾ ਹੀ ਇੱਕ ਹਿੱਸਾ ਸਭ ਕੁਛ। ਹੁਣ ਜਦੋਂ ਖੇਤੀ ਦੀ ਗੱਲ ਕਰਦੇ ਹਾਂ, ਖੇਤੀ 'ਚ ਇਕੱਲੀ ਫਸਲਾਂ ਬੀਜਣੀਆਂ ਅਤੇ ਵੱਢਣੀਆਂ ਖੇਤੀ ਨਹੀਂ ਆ, ਖੇਤੀ ਆ ਪਸ਼ੂ ਧਨ, ਰੁੱਖ, ਸੂਖਮ ਜੀਵ ਧਰਤੀ ਦੇ ਥੱਲੇ ਜਿਹੜੇ ਗੰਡੋਏ ਹੁੰਦੇ ਅੱਜ ਕੱਲ੍ਹ ਸਾਨੂੰ ਉਹ ਵੀ ਨਹੀਂ ਦੇਖਦੇ। ਉਹ ਇੱਕ ਜੈਵਿਕ ਖਾਦ ਹੁੰਦੀ ਸੀ ਸਾਡੇ ਲਈ, ਵੀ ਵਾਹ ਤੀ ਨਾਲ ਹੀ ਜ਼ਮੀਨ ਵਿੱਚ ਹੀ ਉਹ ਵਾਹੇ ਗਏ ਅਤੇ ਉਹ ਜੈਵਿਕ ਖਾਦ ਦਾ ਕੰਮ ਕਰਦੇ ਸੀ। ਵਿੱਚ ਹੀ ਪੰਛੀ, ਚਿੜੀਆਂ, ਕਾਂ, ਤੋਤੇ, ਸਾਡੇ ਇੱਲਾਂ, ਗਿਰਜਾਂ ਕਿੱਧਰ ਗਈਆਂ? ਸਭ ਕੁਛ ਉਹ ਖੇਤੀ ਦਾ ਹੀ ਇੱਕ ਅੰਗ ਸੀ। ਹੱਡਾ ਰੋੜੀਆਂ ਹੁੰਦੀਆਂ ਸੀ, ਮੈਨੂੰ ਨਹੀਂ ਦੇਖਦੀਆਂ ਹੁਣ ਕੋਈ ਹੱਡਾ ਰੋੜੀ ਵੀ ਹੋਊਗੀ ਪਿੰਡਾਂ 'ਚ। ਸੋ ਅਸੀਂ ਸਭ ਕੁਛ ਗਵਾ ਲਿਆ ਉਦੋਂ ਨਹੀਂ ਜਾਗੇ। ਅੱਜ ਆ ਕਾਨੂੰਨਾਂ ਦੇ ਅਧੀਨ ਜਿਹੜੇ ਨਵੇਂ ਬਣੇ ਆ, ਇਹਦੇ ਅਧੀਨ ਤਾਂ ਸਾਡੇ ਤੋਂ ਸਾਡੀ ਧਰਤੀ ਖੋਹ ਲੈਣੀ ਆ, ਤੋ ਸਾਡਾ ਦੂਜਾ ਸਰਮਾਇਆ ਵੀ ਗਿਆ। ਮਤਲਬ ਗੱਲ ਇਹ ਹੋ ਗਈ ਆ ਵੀ ਅਦਾਨੀ ਅਤੇ ਅੰਬਾਨੀ ਨੂੰ ਇਹ ਕਹਿਤਾ ਵੀ ਪੰਜਾਬ ਤੁਹਾਨੂੰ ਵੇਚਤਾ, ਜਾਂ ਪੰਜਾਬ 'ਚ ਆਪਦਾ ਜੋ ਕਰਨਾ ਕਰ ਲਾ। ਇਹ ਗੱਲ ਐਕਚੁਅਲੀ ਇਹ ਹੋਈ ਆ। ਇਹ ਤਿੰਨੇ ਕਾਨੂੰਨ ਵੱਖ ਵੱਖ ਨਹੀਂ ਆ, ਇੱਕੋ ਹੀ ਆ। ਜੇ ਤੁਸੀਂ ਅਸਲ ਰੂਪ 'ਚ ਕਾਨੂੰਨ 'ਚ ਇਹਨਾਂ ਨੂੰ ਪੜ੍ਹੋਗੇ ਤਾਂ ਤਿੰਨੇ ਬੁਣਤੀ ਆਏ ਆ ਤਿੰਨਾਂ ਦੀ, ਵੀ ਇੰਨੇ ਢੰਗ ਨਾਲ ਬੁਣੇ ਗਏ ਆ। ਇਹ ਵੱਖ ਵੱਖ ਇਹ ਕਹਿ ਰਹੇ ਆ ਵੀ ਤਿੰਨ ਕਾਨੂੰਨ ਲਾਗੂ ਹੋ ਗਏ, ਪਰ ਗੱਲ ਉਹ ਤਿੰਨੇ ਕਰਨੇ ਪਏ ਇਹਨਾਂ ਨੂੰ, ਕਿਉਂਕਿ ਉਹਨਾਂ ਕੰਪਨੀਆਂ ਨੂੰ ਪੰਜਾਬ ਵੇਚ ਦਿੱਤਾ ਗਿਆ। ਅਸੀਂ ਜੇ ਸਿੱਧੀ ਗੱਲ ਕਰੀਏ ਤਾਂ ਉਹ ਐਂ ਹੋਈ ਆ ਗੱਲ। ਸੋ ਇਹਦਾ ਮਤਲਬ ਸਾਡੇ ਤੋਂ ਸਾਡੀ ਧਰਤੀ ਵੀ ਗਈ, ਪਾਣੀ ਗਿਆ, ਧਰਤੀ ਗਈ। ਹੁਣ ਧਰਤੀ ਦੇ ਨਾਲ ਇਹ ਰਿਸੋਰਸਿਸ ਇਹਨੂੰ ਕਹਿੰਦੇ ਆ, ਅੰਗਰੇਜ਼ੀ 'ਚ ਇਹਨੂੰ ਕਹਿੰਦੇ ਆ ਸਾਡੇ ਰਿਸੋਰਸਿਸ, ਸਾਡੇ ਸਰਮਾਏ, ਹੈ ਨਾ। ਧਰਤੀ ਦੇ ਨਾਲ ਜੇ ਧਰਤੀ ਜਾਂਦੀ ਆ ਤਾਂ ਜਿੰਨਾ ਪ੍ਰਵਾਸ ਅਸੀਂ ਆਪਦੀਆਂ ਜ਼ਮੀਨਾਂ ਵੇਚ ਵੇਚ ਭੇਜੀ ਜਾਂਦੇ ਹਾਂ ILTS ਕਰਾ ਕੇ ਆਪਦੇ ਮੁੰਡਿਆਂ ਨੂੰ, ਕੁੜੀਆਂ ਨੂੰ, ਵੀ ਜਾਓ ਯਾਰ ਇੱਥੇ ਕੁਛ ਨਹੀਂ ਪਿਆ ਬਾਹਰ, ਇਹਨੇ ਹੋਰ ਵੱਧ ਜਾਣਾ। ਬਜ਼ੁਰਗ ਕਹਿਣਗੇ ਅਸੀਂ ਤਾਂ ਯਾਰ ਜਿਹੜੀ ਮਾੜੀ ਮੋਟੀ ਆਪਦੀ ਕੱਢਣੀ ਸੀ ਕੱਢ ਲਈ, ਅਤੇ ਤੁਸੀਂ ਐਂ ਕਰੋ ਇੱਥੇ ਕੁਛ ਨਹੀਂ, ਜਾਓ। ਅਤੇ ਜਦੋਂ ਸਾਨੂੰ ਸਾਡੀ ਧਰਤੀ ਨਾਲੋਂ ਖੋਰਤਾ, ਤੋੜਤਾ, ਫਿਰ ਕਿਹੜੇ ਸੱਭਿਆਚਾਰ ਦੀ ਗੱਲ ਕਰਦੇ ਹਾਂ ਅਸੀਂ? ਤਾਂ ਅੱਛਾ, ਪ੍ਰਵਾਸ ਦੇ ਨਾਲ ਕੀ ਹੁੰਦਾ? ਉਹ ਇਕੱਲਾ ਬੰਦਾ ਨਹੀਂ ਜਾਂਦਾ, ਅਸੀਂ ਮਿਹਨਤੀ ਲੋਕ ਸੀ। ਆ ਕੈਮੀਕਲ ਖੇਤੀ ਨੇ ਸਾਨੂੰ ਸਿਰਫ 2 ਮਹੀਨੇ ਕੰਮ ਰਹਿ ਗਿਆ, ਅਦਰਵਾਈਜ਼ ਬਾਕੀ 10 ਮਹੀਨੇ ਕੰਮ ਹੀ ਨਹੀਂ ਹੁੰਦਾ। ਅਤੇ ਜਦੋਂ ਤੱਕ ਅਸੀਂ ਕੰਮ ਨਹੀਂ ਕਰਦੇ, ਸਾਡਾ ਸਕਿੱਲ ਆ ਜਿਹੜਾ, ਸਾਡੇ ਕੋਲ ਬਹੁਤ ਵੱਡਾ ਸਕਿੱਲ ਸੀ, ਅਸੀਂ ਖੇਤੀ ਕਰ ਸਕਦੇ ਸੀ, ਖੇਤੀ ਕਰਨ ਦੇ ਸਾਨੂੰ ਸਾਰੇ ਢੰਗ ਆਉਂਦੇ ਸੀ। ਔਰ ਬਹੁਤ ਵੱਡੀ ਇੰਡਸਟਰੀ ਆ ਕਿਸਾਨੀ ਦੀ ਇੰਡਸਟਰੀ, ਉਹ ਸਾਡੇ ਤੋਂ ਖੋਲਿਆ, ਸਕਿੱਲ ਖੋਲਿਆ। ਅਤੇ ਜਦੋਂ ਇੱਥੋਂ ਪ੍ਰਵਾਸ ਹੋਇਆ ਤਾਂ ਉਹ ਸਕਿੱਲ ਤਾਂ ਖਤਮ ਹੀ ਹੋ ਜੂ ਨਾ ਫਿਰ। ਜੇ ਅਸੀਂ ਕਹਾਂਗੇ ਵੀ ਤੁਹਾਡੇ ਬਾਅਦ ਸਾਡੇ ਵਾਲੀ ਪੀੜ੍ਹੀ ਖੇਤੀ ਕਰ ਲੂਗੀ, ਨਹੀਂ ਕਰ ਸਕਦੀ। ਅਗਲੇ ਕਹਿਣਗੇ ਯਾਰ ਕੱਢਣ ਪਾਉਣ ਨੂੰ ਹੀ ਕੁਛ ਨਹੀਂ ਹੈ, ਅਤੇ ਕੰਪਨੀਆਂ ਦੇ ਥੱਲੇ ਕੰਟਰੈਕਟ ਲੇਬਰ ਬਣ ਕੇ ਕੰਮ ਕਰਨਾ, ਇਦੋਂ ਤਾਂ ਬਾਹਰ ਜਾ ਕੇ ਕੰਮ 4 ਪੈਸੇ ਤਾਂ ਕਮਾਊਂਗਾ। ਸੋ ਇਹਦਾ ਮਤਲਬ ਸਾਡੇ ਤੋਂ ਸਾਡਾ ਪਾਣੀ, ਸਾਡੇ ਤੋਂ ਸਾਡੀ ਧਰਤੀ, ਅਤੇ ਸਾਡੇ ਤੋਂ ਸਾਡੇ ਲੋਕ ਖੋਲੇ, ਫਿਰ ਕਿਹੜਾ ਸੱਭਿਆਚਾਰ ਬਚਦਾ? ਕਿਉਂ ਕਹਿ ਰਹੇ ਹਾਂ ਆਪਾਂ ਪੰਜਾਬ ਆਪਦੀ ਹੋਂਦ ਦੀ ਲੜਾਈ ਲੜ ਰਿਹਾ? ਇਸ ਕਰਕੇ। ਅਤੇ ਫਿਰ ਕਿਹੜੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਗੱਲ ਕਰ ਲਾਂਗੇ, ਕਿਹੜੇ 10ਵੇਂ ਪਾਤਸ਼ਾਹ ਦੀ ਗੱਲ ਕਰ ਲਾਂਗੇ, ਜਾਂ ਕਿਹੜੇ ਸਰਬੱਤ ਦੇ ਭਲੇ ਦੀ ਗੱਲ ਕਰ ਲਾਂਗੇ, ਜਾਂ ਮਾਨਸ ਕੀ ਜਾਤ ਸਭ ਇੱਕੋ ਪਹਿਚਾਣ ਬੋ ਦੀ ਗੱਲ ਕਰ ਲਾਂਗੇ? ਇਹ ਤਾਂ ਸਭ ਕੁਛ ਹੀ ਹੱਥੋਂ ਨਿਕਲ ਜਾਣਾ। ਸੋ ਇਸ ਕਰਕੇ ਲੜਾਈ ਘਰਾਂ 'ਚ ਵੜ ਗਈ ਆ ਸਾਡੇ। ਜੇ ਲੜਾਈ ਘਰਾਂ 'ਚ ਵੜ ਗਈ ਆ ਤਾਂ ਅੱਜ ਇੱਕ ਪਾਸਾ ਹੀ ਆ, ਹੁਣ ਇੱਕ ਪਾਸੇ ਝੂਠ ਆ ਅਤੇ ਇੱਕ ਪਾਸੇ ਸੱਚ ਆ। ਹੁਣ ਫੈਸਲਾ ਅਸੀਂ ਕਰ ਲਈਏ ਵੀ ਕਿਹੜੇ ਪਾਸੇ ਖੜ੍ਹਨਾ। ਝੂਠ ਵਾਲੇ ਪਾਸੇ ਦਿੱਲੀ ਖੜ੍ਹੀ ਆ, ਕਿਉਂਕਿ ਕਿਸੇ ਨੂੰ ਕਿਸੇ ਦੇ ਧਰਤੀ ਤੋਂ, ਕਿਸੇ ਦੇ ਘਰ ਤੋਂ ਪੱਟਣਾ ਤਾਂ ਝੂਠ ਬੋਲ ਕੇ ਹੀ ਬੰਦਾ ਪੱਟਦਾ ਹੁੰਦਾ। ਇਹ ਤਾਂ ਸਾਡਾ ਘਰ ਆ ਨਾ, ਇੱਥੇ ਸਾਡੇ ਤਖਤ ਆ, ਸਾਡੇ ਫਲਸਫੇ ਆ, ਸਾਡਾ ਸੱਭਿਆਚਾਰ ਆ, ਸਾਡਾ ਇਤਿਹਾਸ ਇੱਥੇ ਪਿਆ, ਸਾਡੀ ਮਾਂ ਬੋਲੀ ਇੱਥੇ ਆ। ਹੌਲੀ ਹੌਲੀ ਜਦੋਂ
मान लो मैं ही बॉम्बे रहिंदा सी, मैं कई लफ्ज हुण इहो जिहे बोल दिंदा जिहड़ा हो सकदा जे पंजाब च रहिंदा हुंदा तां उह लफ्ज वक्खरे होणे सी, पर फिर भी मैं कोशिश की भी आपदे अंदरों पंजाब ना खुरन देवां। पर हर बंदा नहीं ये कोशिश कर सकता, इहदे लई भी एक बहुत वड्डी प्रैक्टिस की लोड़ हुंदी आ भी पंजाब क्यों ना खुरे थोड़े अंदरों। हुण जदों नवीआं धरतीआं ते जावांगे उत्थों दा सभ्याचार, उत्थों दा कल्चर, उत्थों दी रहनी सहनी रवायतां उन्हां दीआं, उन्हां ने इफेक्ट करना ही करना जिन्ना मर्जी दूर रह जाईए असीं। इहदा मतलब तुसीं आपदिआं तों तां दूर हो गए, आपदी पछाण तों, आपदी विलखणता तों, आपदी होंद तों दूर हो गए ते किसी होर सभ्याचार नाल जुड़ गए। ते आउण वाली एक दो पीढ़ी का मतलब की हुंदा, अगे जिहड़े बच्चे ही हो जांदे आ, दसां पंद्रह सालां दी खेड ही हुंदी आ सारी, उन्होंने कुछ होर ही बन जाना हुंदा ते उह बने फिरदे आ साडे जिहड़े बाहर जम्मे पले आ। उन्हां नूं लगदा भी असीं जे धरनिआं च बैठे हाँ, मोर्चिआं च बैठे हाँ, असीं टाइम जिहा पास करी जांदे आ। इत्थे आ के लोक इह कहिंदे आ भी टाइम जिहा पास होई जांदा यार, कुछ होणा तां है नहीं। जदों साडे च दृढ़ निश्चय ही नहीं है, निश्चय कर अपनी जीत करूं ते टाइम पास करी जांदे आ, कुछ होणा तां है नहीं। अच्छा, चंगे भले गुरसिख बंदे गात्रा पाया होवे, खंडे बौटे दी पौन लई होवे, ओह बंदे कहण आके भी आ टाइम जिहा पास करी जांदे आ, कुछ होणा तां है नहीं, फिर उस बंदे नूं जवाब नहीं दिता जा सकदा। उहनूं तां कोई महापुरश ही जवाब दे सकदा, असीं तां इंसान आ, है ना। सो इस करके लड़ाई हुण घरां च वड़ गई आ, किहड़े पासे खड़ना इह सानूं तय करना पैणा, सच वाले पासे आ कि झूठ वाले पासे आ। ते जित भी होगी जे निश्चा कर लीए तां, क्योंकि गल आए आ भी बड़े बड़े हिटलर अर्गे, नपोलियन अर्गे नहीं खड़े, होर बहुत बड़ियां ताकतां, इंदिरा गांधी भी बहुत बड़ी, ये नहीं कि मैं भी साडे वाले ने सोधती सी गल उह नहीं कर रहा, पर आपदे उस टाइम च बहुत बड़ी ताकत सी। देखो तुसीं चोणां होणियां सी, एमरजेंसी ला के चोणां ही रद्द करातियां, जदों ऐ लगदा सी उह भी डिक्टेटरशिप ही सी भी हारांगे। हुण इन्हां दा भी कुछ नहीं पता, जे इन्हां नूं लगे ना 2024 च इह हारनगे, इन्हां दा कुछ नहीं पता। सानूं लगदा ही आ, तुहानूं लगदा ही आ भी डेमोक्रेसी आ, तुहानूं लगदा इह फैडरल सिस्टम आ, तुहानूं लगदा सैकुलर आ। इह जिहड़े असीं किताबां च जां इंडियन कॉन्स्टिट्यूशन च जिहड़े लफ्ज़ पढ़े सी ना, जदों इत्थे बैठे आ उहनां दा मतलब कुछ होर आ, उत्थे कुछ होर सी। सो अज जदों मैं इन्हां लफ्ज़ां नूं देखदा तां आई डोंट नो अपने चों किन्ने कि इह गल समझणगे, पर मैनूं दीज थ्यूरीज रिफलैक्ट पावर रिलेशनस। सो अज मैनूं लगदा भी वह थ्यूरियां जिहड़ियां सी ना वह पावर रिलेशन नूं रिफलैक्ट करदी आ, ते पावर आ जिहड़ी वह दिल्ली कोले वसदी आ, पावर नूं इन्ना सेंट्रलाइज कर लिया भी साढ़े जे नुमाइंदे भी असीं चुण के भेजीए उन्हां दा कोई उत्थे रोल नहीं, उन्हां नूं कुछ सुनिया ही नहीं जांदा। ते पावर नूं इन्ना सेंट्रलाइज कर लिया भी जे अज असीं विरोध च भी बैठे हाँ उन्हां बिलां दे, साडी आवाज़ दी भी कोई अहमियत नहीं है, जिवें मैं कहा। सो इहदा मतलब पावर तां किते वसदी होर आ। हुण लड़ाई आपां किसानी दे घोल च आ, इत्थे आ के गल लड़दी आ, अगले कहिंदे लड़ाई तुसीं यार किसानी दी करी जांदे हो, पर गल्लां तुसीं हुण करिए कि इह इंटर रिलेटेड आ, जुड़ियां होईयां गल्लां। अज लो हुण एम एस पी तो सानूं लगदा किसान जथेबंदियां नूं लगे भी इह दे देणगे, जे एम एस पी दे भी दित्ती पहलां तां असीं तां फिर भी हारे होए सिस्टम च बैठे हाँ जिथे सब कुछ हार के बैठ गए। अच्छा, अब्बल तां एम एस पी इन्हां ने देनी नहीं, देनी उदों आ जदों इन्हां नूं लग्या भी हुण साडे तों हल नहीं हो रही सिचुएशन, ते पंजाब च माहौल किसे होर पासे नूं जा सकदा, ते बहुत वड्डी एक लोक लहर पैदा हो गई आ। उदों पहलां इन्हां ने संघर्ष नूं कमजोर करना, किसे होर पासे नूं लिजाणा, आपदियां चालां नीत आपदियां साजिशां घड़नियां। अच्छा, जे उह सब कुछ नहीं चलिया फिर कहणगे लो 2 साल दित्ती, 4 साल दित्ती एम एस पी, पर उहदे नाल साडा मसला नहीं हल हुंदा। क्यों नहीं हल हुंदा? क्योंकि साडे कोले जिहड़ा खेतीबाड़ी दा मॉडल आ ना,
ਉਹ ਫੇਲ ਹੋ ਗਿਆ। ਜਦੋਂ ਖੇਤੀਬਾੜੀ ਦਾ ਮਾਡਲ ਫੇਲ ਹੋਇਆ ਜਿਹੜਾ ਦਿੱਲੀ ਤੋਂ ਚੱਲਦਾ ਸੀ, ਤੇ ਸਾਨੂੰ ਪੰਜਾਬ ਨੂੰ ਪੰਜਾਬ ਪੱਖੀ ਆਪਦਾ ਇੱਕ ਖੇਤੀਬਾੜੀ ਦਾ ਮਾਡਲ ਹੁਣ ਘੜਨਾ ਪੈਣਾ, ਔਰ ਉਸ ਮਾਡਲ ਨੂੰ ਘੜ ਕੇ ਉਹਨੂੰ ਲਾਗੂ ਕਰਾਉਣਾ ਪੈਣਾ। ਜਦੋਂ ਤੱਕ ਅਸੀਂ ਆਪਦਾ ਪੰਜਾਬ ਕੇਂਦਰਿਤ ਖੇਤੀਬਾੜੀ ਮਾਡਲ ਘੜ ਕੇ ਉਹਨੂੰ ਲਾਗੂ ਨਹੀਂ ਕਰਾਉਂਦੇ, ਸਾਡੇ ਖੇਤੀਬਾੜੀ ਮਸਲਿਆਂ ਦਾ ਹੱਲ ਨਹੀਂ ਹੁੰਦਾ। ਖੁਦਕੁਸ਼ੀਆਂ ਰਹਿਣਗੀਆਂ, ਕਰਜ਼ੇ ਰਹਿਣਗੇ, ਹੋਰ ਵਧਣਗੀਆਂ ਆਉਣ ਵਾਲੇ ਟਾਈਮ 'ਚ। ਹੁਣ ਅਸੀਂ ਕਹਿ ਦਿੰਦੇ ਹਾਂ ਕੋਈ ਨਹੀਂ ਯਾਰ, ਅੱਜ ਤੁਸੀਂ ਕਾਨੂੰਨ ਵਾਪਸ ਲੈ ਲਓ, ਅਸੀਂ ਆਪੇ ਦੇਖ ਲਾਂਗੇ। ਪਰ ਇਹ ਤਾਂ ਫਿਰ ਅਸੀਂ ਸਾਡੇ 'ਚ ਇਨਸੈਂਸਿਟਿਵਨੈਸ ਨੂੰ ਕੀ ਕਹਿੰਦੇ ਆ, ਸੰਵੇਦਨਸ਼ੀਲਤਾ, ਹਾਂਜੀ ਉਹ ਲਫ਼ਜ਼ ਸੰਵੇਦਨਸ਼ੀਲਤਾ ਹੁੰਦੀ ਆ, ਇੱਕ ਅਸੰਵੇਦਨਸ਼ੀਲਤਾ ਹੁੰਦੀ ਆ, ਹੈ ਨਾ। ਹਾਂ, ਆੜਾ ਮੂਹਰੇ ਲਾ ਦਿਓ ਬਸ। ਤਾਂ ਸਾਡੇ ਕੋਲ ਜੇ ਅਸੀਂ ਇੰਨੇ ਨਿਰਦਈ ਹੋ ਗਏ ਨਾ, ਵੀ ਜਿਹੜੇ ਬੰਦੇ ਸਾਡੇ ਮਰੀ ਜਾਂਦੇ ਆ ਉਹ ਇਕੱਲੀ ਰੱਸਿਆਂ 'ਤੇ ਲਮਕਦੇ ਨਹੀਂ, ਉਹਦੇ ਪਿੱਛੇ ਅਸੀਂ ਉਹਦੀ ਜ਼ਿੰਦਗੀ 'ਚ ਦੇਖੀਏ ਤਾਂ ਕਿੱਡੇ ਸਟ੍ਰੈਸ 'ਚ ਪਰਿਵਾਰ ਰਿਹਾ ਹੋਣਾ, ਆਪ ਉਹਦੀ ਜ਼ਿੰਦਗੀ 'ਚ ਕਿੰਨਾ ਸਟ੍ਰੈਸ ਹੋਣਾ, ਵੀ ਯਾਰ ਮੈਂ ਇਸ ਫੈਸਲੇ ਤੱਕ ਪਹੁੰਚ ਗਿਆ ਵੀ ਮੈਂ ਆਪਦੀ ਜਾਨ ਹੀ ਖਤਮ ਕਰਦਾ, ਹੁਣ ਜਿਉਣ ਦਾ ਕੋਈ ਉਹ ਹੀਲਾ ਹੀ ਨਹੀਂ ਰਿਹਾ, ਮੈਂ ਨਹੀਂ ਜਿਉਂ ਸਕਦਾ। ਸੋ ਇੱਕ ਬੰਦਾ ਜਦੋਂ ਮਰਦਾ ਪੂਰਾ ਪਰਿਵਾਰ ਮਰ ਜਾਂਦਾ ਨਾਲ, ਅਤੇ ਕਈ ਤਾਂ ਅਸੀਂ ਦੇਖੇ ਹਾਂ ਪਰਿਵਾਰਾਂ ਦੇ ਪਰਿਵਾਰ ਖੁਦਕੁਸ਼ੀਆਂ ਕਰਕੇ। ਅਤੇ ਜੇ ਐਡਾ ਵੱਡਾ ਉਭਾਰ ਅਸੀਂ ਕਹਾਂਗੇ ਵੀ ਆਇਆ ਅਤੇ ਅਸੀਂ ਆਪਦੇ ਪੱਕੇ ਹੱਲ ਨਾ ਕਰੀਏ, ਫਿਰ ਅਸੀਂ ਵਫ਼ਾਦਾਰ ਨਹੀਂ ਹਾਂ ਪੰਜਾਬ ਪ੍ਰਤੀ, ਫਿਰ ਅਸੀਂ ਬਸ ਉੱਤੋਂ ਉੱਤੋਂ ਜੇ ਕੰਮ ਕਰੀ ਜਾਂਦੇ ਹਾਂ ਵੀ ਕੋਈ ਨਹੀਂ ਯਾਰ, ਆ ਕਿਰਾਂ ਗਲੇ ਪਿਆ ਸੱਪ, ਮਰਿਆ ਸੱਪ ਗਲੋਂ ਲਾ ਲਓ, ਫਿਰ ਦੀ ਫੇਰ ਦੇਖਾਂਗੇ, ਫਿਰ ਦੀ ਫੇਰ ਦੇਖਾਂਗੇ। ਤਾਂ ਅਸੀਂ ਇਹਦਾ ਮਤਲਬ ਮਰਨਾ ਤਾਂ ਨਿਸ਼ਚਿਤ ਆ, ਇਹਨੂੰ ਮਾੜਾ ਜਿਹਾ ਲੰਬਾ ਕਰ ਦਿੰਦੇ ਹਾਂ। ਫਿਰ ਕਿਉਂ ਨਾ ਅੱਜ ਹੀ ਜੇ ਮਰਨਾ ਹੀ ਆ, ਔਰ ਉਹ ਵੀ ਅਸੀਂ ਰੋਜ਼ ਤੰਗ ਹੋ ਹੋ ਕੇ ਮਰਨਾ, ਫਿਰ ਅੱਜ ਹੀ ਸਹੀ, ਤਾਂ ਕੀ ਪਤਾ ਅੱਜ ਜਿੱਤ ਜਾਈਏ। ਗੱਲਾਂ ਇਹ ਆ ਨਾ, ਜੇ ਲੜਾਂਗੇ ਤਾਂ ਦੋਨੇ ਪਾਸੇ ਆ ਨਾ, ਇੱਕ ਪਾਸੇ ਤਾਂ ਚਲੋ ਆਪਾਂ ਮੰਨ ਲਿਆ ਵੀ ਸਾਡਾ ਕੁਛ ਨਹੀਂ ਹੋਣਾ, ਅਤੇ ਇੱਕ ਪਾਸੇ ਜਿੱਤ ਪਈ ਆ, ਅਤੇ ਜੇ ਅਸੀਂ ਲੜਦੇ ਹਾਂ ਔਰ ਇਕੱਠੇ ਹੋ ਕੇ ਲੜਦੇ ਹਾਂ, ਅਤੇ ਸਾਨੂੰ ਲੱਗਦਾ ਵੀ ਅਸੀਂ ਆਪਦੇ ਪੰਜਾਬ 'ਚ ਆਪਦਾ ਖੇਤੀਬਾੜੀ ਮਾਡਲ ਵੀ ਲਾਗੂ ਨਹੀਂ ਕਰਾ ਸਕਦੇ, ਫਿਰ ਉਹ ਸਿਸਟਮ ਦਾ ਕੋਈ ਫਾਇਦਾ ਨਹੀਂ ਸਾਨੂੰ। ਸੋ ਜੇ ਇਕੱਠੇ ਹੋ ਕੇ ਲੜਾਂਗੇ, ਆਪਦਾ ਖੇਤੀਬਾੜੀ ਮਾਡਲ ਅਸੀਂ ਲਾਗੂ ਕਰਾ ਸਕਦੇ ਹਾਂ, ਔਰ ਐਡਾ ਵੱਡਾ ਉਭਾਰ ਆ, ਅਸੀਂ ਸੜਕਾਂ 'ਤੇ ਬੈਠੇ ਹਾਂ, ਧਰਨਿਆਂ 'ਤੇ, ਮੋਰਚਿਆਂ 'ਤੇ ਬੈਠੇ ਹਾਂ, ਸਾਡੇ ਵਰਗੇ ਸ਼ਹਿਰਾਂ 'ਚ ਰਹਿਣ ਵਾਲੇ ਵੀ ਇੱਥੇ ਆ ਗਏ, ਆਪਦਾ ਉਹ ਇੱਕ ਜੀਵਨ ਸ਼ੈਲੀ ਛੱਡ ਕੇ ਵੀ ਆ ਗਏ, ਇਹਦਾ ਮਤਲਬ ਕਿਤੇ ਨਾ ਕਿਤੇ ਉਭਾਰ ਤਾਂ ਹੈਗਾ ਨਾ, ਸੱਟ ਤਾਂ ਵੱਜੀ ਆ ਨਾ ਅੰਦਰ। ਜੇ ਸੱਟ ਵੱਜੀ ਆ ਉਹ ਜਬੇ ਬਾਨ ਲੱਗ ਗਏ, ਉਹ ਤਬੇ ਰੋਸ ਜਾਗੇ ਵਾਲੀ ਗੱਲ ਆ। ਹੁਣ ਅਗਲੀ ਗੱਲ ਵੀ ਪੰਜਾਬ ਦਾ ਭਲਾ ਵੀ ਤਾਂ ਜੇ ਆਪਾਂ ਸੰਘਰਸ਼ 'ਚ ਰਹੀਏ ਤਾਂ। ਇਹ ਸਿੰਘ ਵੀ ਇਹੀ ਕਹਿੰਦੇ ਹੁੰਦੇ ਸੀ ਵੀ ਜਾਤ ਗੋਤ ਸਿੰਘਣ ਕੀ ਦੰਗਾ, ਦੰਗਾ ਹੀ ਸਤਿਗੁਰ ਤੇ ਮੰਗਾ। ਕਿਉਂ? ਕਿਉਂਕਿ ਜਦੋਂ ਤੱਕ ਸਾਡੇ ਕੋਲ ਸਾਡਾ ਅਸੀਂ ਇਸ ਸਿਸਟਮ 'ਚ ਸੰਘਰਸ਼ ਨਹੀਂ ਕਰਾਂਗੇ, ਸਾਡਾ ਭਲਾ ਨਹੀਂ ਹੋ ਸਕਦਾ। ਸਾਡੇ 'ਚ ਕੌਮੀਅਤ ਦਾ ਅਹਿਸਾਸ ਵੀ ਸੰਘਰਸ਼ ਨਹੀਂ ਦੇਣਾ, ਸਾਡੇ ਹੱਕਾਂ ਦਾ ਸਾਡੇ 'ਚ ਅਹਿਸਾਸ ਵੀ ਇਸ ਸੰਘਰਸ਼ ਨੇ ਦੇਣਾ, ਹੱਕਾਂ ਪ੍ਰਤੀ ਜਾਗਰੂਕ ਕਰਕੇ ਉਹਨਾਂ ਨੂੰ ਲੈਣਾ ਕਿਵੇਂ ਆ ਉਹ ਵੀ ਸੰਘਰਸ਼ 'ਚੋਂ ਹੀ ਪਤਾ ਲੱਗਣਾ। ਅਤੇ ਇਸ ਖਾਤਰ ਤੁਹਾਨੂੰ ਇਕੱਲੀ ਜੇ ਆਪਾਂ ਕਹੀਏ ਮੋਰਚਿਆਂ 'ਚੋਂ, ਚਲੋ ਇੱਥੋਂ ਇੱਕ ਤਾਂ ਆਪਾਂ ਗੱਲ ਇਹ ਕਰ ਲਈਏ ਵੀ ਅਸੀਂ ਜੀ ਇਦੂ ਬਾਅਦ ਜੇਲ੍ਹਾਂ ਭਰਦੇ ਹਾਂ, ਪ੍ਰੈਸ਼ਰ ਹੀ ਪਾਉਣਾ ਨਾ ਸਰਕਾਰ 'ਤੇ, ਗੱਲ ਤਾਂ ਪ੍ਰੈਸ਼ਰ ਪਾਉਣੀ ਹੁੰਦੀ ਆ ਵੀ ਸਰਕਾਰ ਸਾਡੇ ਨਾਲ ਬੈਠੇ, ਸਾਨੂੰ ਸਾਡੇ ਹੱਕ ਦੇਵੇ। ਜਦੋਂ ਅਸੀਂ ਅੱਜ ਖੜ੍ਹੇ ਕਿੱਥੇ ਹਾਂ, ਖੜ੍ਹੇ ਅਸੀਂ ਉੱਥੇ ਹਾਂ, ਆਪਾਂ ਵਾਰ ਵਾਰ ਕਹਿੰਦੇ ਹਾਂ ਯਾਰ ਗੁਲਾਮ ਹੋ ਗਏ। ਕਿਉਂ ਹੋ ਗਏ? ਗੁਲਾਮੀ ਤਾਂ ਉਦੋਂ ਸਾਨੂੰ ਅਹਿਸਾਸ ਹੁੰਦਾ ਜਦੋਂ ਸਾਡੇ ਫੈਸਲੇ ਅਸੀਂ ਆਪ ਨਾ ਕਰ ਸਕੀਏ। ਸਾਡੇ ਫੈਸਲੇ ਤਾਂ ਦਿੱਲੀ ਕਰਦੀ ਆ। ਸੋ ਫਿਰ ਇਸ ਸਿਸਟਮ 'ਚ ਤਾਂ ਅਸੀਂ ਗੁਲਾਮ ਹੀ ਰਹੇ ਨਾ, ਅਤੇ ਸਾਡੀ ਵਿਰੋਧਤਾ ਦਾ ਵੀ ਕੋਈ ਅਹਿਮੀਅਤ ਨਹੀਂ ਆ। ਸੋ ਔਰ ਉਹਨਾਂ 'ਚ ਸੰਵੇਦਨਸ਼ੀਲਤਾ ਵੀ ਨਹੀਂ ਆ ਦਿੱਲੀ ਵਾਲਿਆਂ 'ਚ ਵੀ ਸਾਨੂੰ ਸਮਝ ਸਕਣ, ਸਾਡੇ ਨਾਲ ਗੱਲ ਹੀ ਕਰ ਲੈਣ। ਉਹਨਾਂ ਨੂੰ ਪਤਾ ਵੀ ਸਾਡੀ ਵਿਚਾਰਧਾਰਾ ਉਸ ਇਕੱਲੀ ਆਰਥਿਕ ਸਾਡੇ 'ਤੇ ਮਾਰ ਨਹੀਂ ਮਾਰ ਰਹੇ, ਸੱਭਿਆਚਾਰਕ ਮਾਰ ਵੀ ਮਾਰ ਰਹੇ ਆ।
ਵੀ ਇਹਨਾਂ ਦੇ ਸੱਭਿਆਚਾਰ ਨੂੰ ਵੀ ਜਿਹੜਾ ਸਾਡੇ ਅੱਗੇ ਖੜਾ ਹੋ ਜਾਂਦਾ ਇਹਨੂੰ ਵੀ ਛੱਟੋ ਯਾਰ। ਹੁਣ ਜਦੋਂ ਹੋਂਦ ਦੀ ਲੜਾਈ ਆ ਫਿਰ ਸਾਨੂੰ ਲੜਨੀ ਪੈਣੀ ਆ। ਜਿਹੜਾ ਬੰਦਾ ਇਹ ਕਹਿੰਦਾ ਵੀ ਮੇਰੀ ਹੋਂਦ ਪੰਜਾਬੀ ਆ ਤਾਂ ਮੇਰੀ ਕੌਮ ਆ ਜਾਂ ਮੇਰੀ ਕੌਮੀਅਤ ਪਹਿਲਾਂ ਪੰਜਾਬੀ ਆ ਫਿਰ ਮੈਂ ਭਾਰਤੀ ਹਾਂ। ਇਹ ਗੱਲ ਕਿਉਂਕਿ ਇਹ ਦੇਸ਼ ਵੀ ਯੂਨੀਅਨ ਆਫ ਇੰਡੀਆ ਅੰਗਰੇਜ਼ੀ 'ਚ ਕਹਿੰਦੇ ਆ ਇਹਨੂੰ, ਹੈ ਨਾ। ਦੇਸ਼ ਵੀ ਇੱਕ ਬਹੁ ਕੌਮੀਅਤ ਨੇ ਵਸਾਇਆ ਹੋਇਆ, ਇੱਥੇ ਵੱਖ ਵੱਖ ਤਰ੍ਹਾਂ ਦੀਆਂ ਕੌਮਾਂ ਨੇ ਮਿਲ ਕੇ ਇੱਕ ਦੇਸ਼ ਬਣਾਇਆ ਹੋਇਆ। ਉਹ ਬਹੁ ਕੌਮੀਅਤ ਦੀ ਮਾਣ ਸਨਮਾਨ ਅਤੇ ਉਹਦੀ ਰੱਖਿਆ ਕੀਤੀ ਜਾਣੀ ਚਾਹੀਦੀ ਆ। ਇਸੇ ਕਰਕੇ ਤਾਂ ਆਪਾਂ ਇਸ ਦੇਸ਼ 'ਚ ਆਏ ਹਾਂ, ਨਹੀਂ ਤਾਂ ਸਾਡਾ ਆਪਦਾ ਦੇਸ਼ ਸੀ ਨਾ ਇੱਕ। ਅਤੇ ਜੇ ਦੇਸ਼ ਨਹੀਂ ਸਾਡੀ ਰੱਖਿਆ ਕਰਦਾ, ਸਾਨੂੰ ਸੁਰੱਖਿਅਤ ਫੀਲ ਕਰਾਉਂਦਾ, ਫਿਰ ਇਸ ਦੇਸ਼ 'ਚ ਰਹਿਣ ਦਾ ਦੇਸ਼ ਦਾ ਤਾਂ ਇਹੀ ਹੁੰਦਾ ਨਾ ਵੀ ਅਸੀਂ ਇੱਕ ਦੇਸ਼ 'ਚ ਰਹਿੰਦੇ ਹੋਈਏ। ਦੇਸ਼ ਦੀ ਸਰਕਾਰ ਇਹ ਕਹਿੰਦੀ ਆ ਵੀ ਤੁਹਾਡੀ ਬਹੁ ਕੌਮੀਅਤ ਦੀ ਅਸੀਂ ਰੱਖਿਆ ਕਰਾਂਗੇ, ਤੁਹਾਨੂੰ ਮਾਣ ਸਨਮਾਨ ਦੇਵਾਂਗੇ, ਅਤੇ ਅਸੀਂ ਇਹ ਕਹਿੰਦੇ ਹਾਂ ਵੀ ਸਾਡੀ ਵਫਾਦਾਰੀ ਰਹੂਗੀ ਦੇਸ਼ ਲਈ। ਜਦੋਂ ਸਾਡੀ ਬਹੁ ਕੌਮੀਅਤ ਦੀ ਸਾਡੀ ਵਿਲੱਖਣਤਾ ਦਾ ਰੱਖਿਆ ਹੀ ਨਹੀਂ ਆ, ਸਾਨੂੰ ਮਾਣ ਸਨਮਾਨ ਹੀ ਨਹੀਂ ਦਿੱਤਾ ਜਾ ਰਿਹਾ, ਫਿਰ ਸਾਡੀ ਵਫਾਦਾਰੀ ਕਾਹਦੀ? ਗੱਲ ਤਾਂ ਰਿਲੇਸ਼ਨਸ਼ਿਪ ਆ ਨਾ ਦੇਸ਼ ਅਤੇ ਇੱਕ ਨਾਗਰਿਕ 'ਚ। ਸੋ ਇਹਨੂੰ ਇਹ ਅੱਤਵਾਦ ਵਾਲੇ ਪਾਸੇ ਲੈ ਜਾਂਦੇ ਆ, ਵੱਖਵਾਦ ਵਾਲੇ ਪਾਸੇ ਲੈ ਜਾਂਦੇ ਆ। ਗੱਲ ਤਾਂ ਅਸੀਂ ਗਲਤ ਕਿੱਥੇ ਕਰ ਰਹੇ ਹਾਂ, ਆਪਦੇ ਹੱਕਾਂ ਦੀ ਗੱਲ ਹੀ ਕਰ ਰਹੇ ਹਾਂ ਨਾ ਵੀ ਸਾਡੇ ਸੱਭਿਆਚਾਰ ਜਾਂ ਸਾਡੀ ਧਰਤੀ ਜਾਂ ਸਾਡੇ ਖਿੱਤੇ ਦੇ ਸਾਡੀ ਕਿਰਤ ਦੇ ਹਿਸਾਬ ਨਾਲ ਹੀ ਸਾਨੂੰ ਹੱਕ ਦੇ ਦੇਣ ਯਾਰ। ਸਾਡੀਆਂ ਫਸਲਾਂ ਤਾਂ ਸਾਨੂੰ ਹੱਕ ਹੋਵੇ ਨਾ, ਕਿਹੜੀਆਂ ਫਸਲਾਂ ਬੀਜਣੀਆਂ। ਅੱਛਾ ਇਹ ਨਹੀਂ ਵੀ ਆਪਾਂ ਬੀਜਾਂਗੇ ਨਹੀਂ, ਪਰ ਉਹ ਖਰੀਦਣ ਦੇ ਨਹੀਂ। MSP 2 ਫਸਲਾਂ 'ਤੇ ਮਿਲਣੀ ਆ ਤੁਹਾਨੂੰ, ਹੋਰ ਤਾਂ ਮਾੜੀ ਮੋਟੀ ਉਹ ਦੂਜੀ ਤਾਂ ਮਿਲਦੀ ਨਹੀਂ। ਸੋ ਸਾਨੂੰ ਮਜਬੂਰ ਕੀਤਾ ਜਾਂਦਾ ਵੀ ਆਹੀ ਫਸਲਾਂ ਬੀਜਣੀਆਂ ਤੁਸੀਂ, ਆਹੀ ਏਜੰਸੀਆਂ ਤੁਹਾਡੇ ਤੋਂ ਚੱਕਣਗੀਆਂ ਸਾਡੀਆਂ। ਪੰਜਾਬ ਸਰਕਾਰ ਅੱਜ ਚਾਹ ਕੇ ਵੀ ਆਹ 3 ਬਿੱਲ ਜੇ ਪਾਸ ਕਰਤੇ, ਉਹਨਾਂ ਨੇ ਬਿੱਲ ਪਾਸ ਨਹੀਂ ਕੀਤੇ, ਹਜੇ ਇੰਟਰੋਡਿਊਸ ਹੀ ਕੀਤੇ ਆ ਵਿਧਾਨ ਸਭਾ 'ਚ, ਉਹ ਤਾਂ ਉਹਨਾਂ ਨੇ ਇੱਕ ਸੁਰੱਖਿਅਤ ਰਸਤਾ ਜਿਹਾ ਲੈ ਲਿਆ ਵੀ ਇਹ ਤੋਂ ਕਿਵੇਂ ਨਿਕਲ ਗਏ। ਪਰ ਚਾਹ ਕੇ ਵੀ ਕੁਛ ਨਹੀਂ ਕਰ ਸਕਦੀ, ਇਹਨਾਂ ਦੇ ਪੱਲੇ ਹੀ ਕੁਛ ਨਹੀਂ, CM ਦੇ ਵੀ ਪੱਲੇ ਕੁਛ ਨਹੀਂ ਆ। ਪਾਵਰ ਸਾਰੀ ਦਿੱਲੀ 'ਚ ਆ, ਸੈਂਟਰਲਾਈਜ਼ ਹੋ ਗਈ ਆ ਪਾਵਰ, ਔਰ ਸੈਂਟਰਲਾਈਜ਼ ਹੋਣ ਤੋਂ ਬਾਅਦ ਵੀ, ਕੇਂਦਰਿਤ ਹੋਣ ਤੋਂ ਬਾਅਦ ਵੀ ਉਹਨੂੰ ਆਪਦੇ ਹੱਥਾਂ 'ਚ ਲੈ ਲੈਂਦੇ ਆ। ਅੱਜ ਪਾਵਰ ਮੋਦੀ ਅਤੇ ਅਮਿਤ ਸ਼ਾਹ ਦੇ ਕੋਲ ਹੀ ਆ, ਬਾਕੀ ਤਾਂ ਮੋਹਰਾਂ ਲਾਉਂਦੇ ਆ ਉੱਥੇ। ਅਤੇ ਸਾਨੂੰ ਆਪਸ 'ਚ ਲੜਾਈ ਜਾਣਗੇ, ਵੰਡੀ ਜਾਣਗੇ। ਹੁਣ ਤੁਸੀਂ ਇਹ ਦੇਖੋ, ਆਪਾਂ ਗੱਲ ਕਰਦੇ ਸੀ ਬਿਹਾਰ 'ਚ ਚੋਣਾਂ ਹੋਈਆਂ, BJP ਜਿੱਤ ਰਹੀ ਆ, ਇਹਦਾ ਮਤਲਬ ਸਾਡੇ ਲਈ ਮੋਦੀ ਮਾੜਾ, ਉਹਨਾਂ ਲਈ ਚੰਗਾ, ਤਾਂ ਹੀ ਅਗਲਿਆਂ ਨੇ ਵੋਟਾਂ ਪਾਈਆਂ। ਪਰ ਸਾਡੇ ਵਾਲਿਆਂ 'ਤੇ ਕੀ ਕਰਤਾ? ਸਾਡੀ ਜਿਹੜੀ ਲੀਡਰਸ਼ਿਪ ਸੀ ਉਹ ਸਾਡੇ ਲਈ ਚੰਗੀ ਹੋਣੀ ਚਾਹੀਦੀ ਸੀ ਨਾ, ਜੇ ਉਹਨਾਂ ਲਈ ਮਾੜੀ ਆ ਤਾਂ। ਪਰ ਸਾਡੀ ਲੀਡਰਸ਼ਿਪ ਸਾਡੇ ਲਈ ਵੀ ਮਾੜੀ ਹੋਊਗੀ ਅਤੇ ਉਹਨਾਂ ਲਈ ਵੀ ਮਾੜੀ ਹੋਊਗੀ। ਸਾਡੇ ਵਾਲਿਆਂ ਨੂੰ ਤਾਂ ਡਿਸਕ੍ਰੈਡਿਟ ਹੀ ਕਰਤਾ, ਔਰ ਇਹ ਸਾਜਿਸ਼ਾਂ ਅਧੀਨ ਹੋਇਆ। ਅੱਜ ਸਾਡੇ ਕੋਲ ਪੰਜਾਬ ਕੋਲ ਲੀਡਰ ਨਹੀਂ ਆ, ਕੋਈ ਮੈਨੂੰ ਇੱਕ ਲੀਡਰ ਪੋਲੀਟੀਕਲ ਦਿਖਾ ਦਿਓ ਜਿਹਦੇ 'ਤੇ ਅਸੀਂ ਭੇਜ ਸਕਦੇ ਹੋਈਏ ਵੀ ਬਾਈ ਅੱਖਾਂ ਬੰਦ ਕਰਕੇ ਆਹ ਬੰਦੇ 'ਤੇ ਲਾ ਦਿਓ, ਇਹਦੇ ਇੰਨੀ ਹੱਥ ਖੜਾ ਕਰ ਦਿਓ ਅਤੇ ਇਹਦੇ 'ਤੇ ਆਪਾਂ ਭੇਜ ਸਕਦੇ ਹਾਂ। ਕੋਈ ਮੈਨੂੰ ਸਮਾਜਿਕ ਬੰਦਾ ਹੀ ਦਿਖਾ ਦਿਓ ਜਿਹਦੇ 'ਤੇ ਭੇਜ ਸਕਦੇ ਹੋਈਏ। ਕੋਈ ਬੰਦਾ ਮੈਨੂੰ ਕੋਈ ਧਾਰਮਿਕ ਲੀਡਰ ਹੀ ਦਿਖਾ ਦਿਓ ਵੀ ਆਹ ਖੜਾ ਬਾਈ, ਆਹ ਸ਼ਖਸੀਅਤ ਆ ਜਿਹਦੇ 'ਤੇ ਅਸੀਂ ਭੇਜ ਸਕਦੇ ਹਾਂ, ਸਾਡੇ ਕੋਲ ਨਹੀਂ ਆ। ਔਰ ਅਸੀਂ ਗੱਲ ਕਰਦੇ ਹਾਂ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ, ਅਸੀਂ ਗੱਲ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ, ਅਸੀਂ ਗੱਲ ਕਰਦੇ ਹਾਂ ਮੀਰੀ ਅਤੇ ਪੀਰੀ ਦੀ ਸਿਧਾਂਤ ਦੀ, ਸਾਡਾ ਇਤਿਹਾਸ ਦੇਖ ਲਓ, ਸਾਡੀਆਂ ਸ਼ਖਸੀਅਤਾਂ ਦੇਖ ਲਓ, ਪਰ ਅੱਜ ਕਿੱਥੇ ਖੜ੍ਹੇ ਹਾਂ? ਸੋ ਜੇ ਹੁਣ ਵੀ ਨਾ ਜਾਗੇ ਅਤੇ ਜੇ ਹੁਣ ਵੀ ਅਸੀਂ ਇਹੀ ਕਰੀ ਗਏ ਵੀ ਆਪਸ 'ਚ ਲੱਤਾਂ ਖਿੱਚ ਲਓ, ਇੱਕ ਦੂਜੇ 'ਤੇ ਤੋਹਮਤਾਂ ਲਾ ਦਿਓ, ਇਸ ਟਾਈਮ ਤਾਂ ਸਾਡਾ ਮਕਸਦ ਇੱਕ ਹੋਣਾ ਚਾਹੀਦਾ, ਲੜਾਈ ਆ ਦਿੱਲੀ ਨਾਲ। ਆਪਦੇ ਵਾਲਿਆਂ ਨੇ ਕਹੋ ਜੀ ਉਹੀ ਗੱਲ ਆ ਵੀ ਇਕੱਠੇ ਹੋ ਕੇ, ਜਦੋਂ ਮਿਸਲ ਕਾਲ 'ਚ ਮਿਸਲਾਂ ਲੜਦੀਆਂ ਸੀ ਨਾ, ਉਹ ਮਤਾ ਪਾ ਕੇ ਇਕੱਠੀਆਂ ਹੁੰਦੀਆਂ ਸੀ ਜਦੋਂ ਬਾਹਰੀ ਹਮਲਾ ਹੁੰਦਾ ਸੀ। ਆਪਸ 'ਚ ਜਦੋਂ ਹਮਲਾ ਨਹੀਂ ਸੀ ਤਾਂ ਫਿਰ ਉਹ ਆਪਸ 'ਚ ਲੜਦੇ ਰਹਿੰਦੇ ਹੁੰਦੇ ਸੀ, ਪਰ ਫਿਰ ਨਾਰਾ ਦਿੰਦੇ ਸੀ ਜੇ ਪੰਥ ਹੀ ਨਹੀਂ ਰਹਾ ਤਾਂ ਗ੍ਰੰਥ ਕੌਣ ਮੰਨੇਗਾ। ਅੱਜ ਜੇ ਗ੍ਰੰਥ ਹੀ ਨਹੀਂ ਰਹਾ ਤਾਂ ਫਿਰ ਪੰਥ ਕੌਣ ਮੰਨੇਗਾ।
ਹੁਣ ਸਾਡੇ ਤੇ ਤਾਂ ਬਾਲਾ ਗ੍ਰੰਥ ਦਾ ਮਤਲਬ ਸਾਡਾ ਸੱਭਿਆਚਾਰ ਆ ਨਾ, ਹੁਣ ਸਾਡੇ ਤੇ ਬਾਲਾ ਵੱਡਾ ਹਮਲਾ ਹੋ ਰਿਹਾ ਔਰ ਲੜਾਈ ਵੀ ਆਖਰੀਆਂ ਲੜਾਈਆਂ 'ਚ ਲੜੀ ਜਾਂਦੇ ਹਾਂ, ਇਹਦੂ ਬਾਅਦ ਉੱਠਣ ਜੋਗੇ ਵੀ ਨਹੀਂ ਰਹਿਣਾ। ਸੋ ਇੰਨੀਆਂ ਕੁ ਗੱਲਾਂ ਤਾਂ ਮੇਰੇ ਮਨ 'ਚ ਜਿਹੜੀਆਂ ਸੀ ਆਪਾਂ ਕਰ ਲਈਆਂ, ਬਾਕੀ ਜੇ ਕੋਈ ਹੋਰ ਕੋਈ ਗੱਲਾਂ ਕਰਨੀਆਂ ਜੀ ਆਪਸ 'ਚ ਆਪਣਾ ਕੋਈ ਸਵਾਲ ਜਵਾਬ ਆ ਇੱਕ ਦੂਜੇ ਨਾਲ ਬਹਿ ਕੇ ਆਪਾਂ ਕਰ ਲੈਂਦੇ ਹਾਂ, ਕਿਉਂਕਿ ਐਂ ਜਦੋਂ ਮੈਨੂੰ ਲੱਗਦਾ ਗੱਲਾਂ ਕਰਦੇ ਹਾਂ ਨਾ ਤਾਂ ਜ਼ਿਆਦਾ ਬੈਟਰ ਆ, ਇੱਕ ਸੱਥ ਦਾ ਮਾਹੌਲ ਜਿਹਾ ਸਿਰਜਿਆ ਜਾਂਦਾ।